ਚਾ ਸਾਇਤ ਮਹਿਫਿਲ ਦੀ ਮੇਲੇ ਦੇ ਚਾਸਾਂ ਦੀ ਪਈ ਤਾਂ ਇਹ ਭਾਈ ਜਾਨ ਇੱਕ ਗੱਲ ਸੁਣੋ ਮੈਂ ਦੇਖੋ ਨਾ ਅਸਾਂ ਕਈ ਵੀ ਸਟੇਜ ਦੇ ਉੱਤੇ ਵਹਿੰਦੇ ਹਾਂ ਅਤੇ ਉਹ ਚਾਹੇ ਟੀ ਵੀ ਦਾ ਸਟੇਜ ਹੋਵੇ ਰੇਡੀਓ ਦਾ ਸਟੇਜ ਹੋਵੇ ਜਾਂ ਸਾਵਲ ਸੋਪ ਦਾ ਸਟੇਜ ਹੋਵੇ ਜਾਂ ਬੱਖਰ ਦਾ ਕੋਈ ਮੁਸ਼ਾਇਰਾ ਹੋਵੇ ਜਾਂ ਮੇਰੇ ਹਾਲ ਦਾ ਸਟੇਜ ਹੋਵੇ ਇੱਕ ਗੱਲ ਕਰਨੇ ਹੈ ਕਿ ਅੱਜ ਦੇ ਔਖੇ ਦਿਹਾੜੇ ਹਨ ਜਿੱਥਾਂ ਸਾਰੇ ਕਾਸ਼ਤਕਾਰ ਜ਼ਮੀਨਦਾਰ ਭਰਾ ਕੋ ਇਹ ਡਰ ਰਹੇ ਕਿ ਮਤਾ ਮੀਂਹ ਆ ਪਵੇ ਔਰ ਮੈਂ ਕੋ ਪਤਾ ਹੈ ਕਿ ਸਾਰੇ ਦਿਨ ਦਾ ਵਿੰਗਾਰਾ ਭੋਗੀ ਬੈਠੇ ਹੋ ਕੋਈ ਆਪਣੇ ਜੁੱਟੀਆਂ ਕਪੇਂਦਾ ਰਹਿ ਗਿਆ ਉਸੇ ਸਵੇਰੇ ਵੀ ਵਾਲਾ ਉਹਨੇ ਕੰਮ ਕਰਨੇ ਦੇਖੋ ਨਾ ਕਿਤਨੀ ਮੁਹੱਬਤ ਨਾਲ ਪ੍ਰੋਗਰਾਮ ਕੋ ਸੁਣਨ ਆਇਓ ਔਰ ਕਿਹੜੀ ਮੁਹੱਬਤ ਨਾਲ ਪ੍ਰੋਗਰਾਮ ਚੱਲਦਾ ਪਏ ਇਹ ਦੋ ਚਾਰ ਵਿੱਚੋਂ ਜਿਹੜਾ ਸੀਟਾਂ ਲੱਗਦੇ ਨਾ ਇਹ ਸੀਟਾਂ ਨਹੀਂ ਲੱਗਦਾ ਇਹ ਸਮਝੋ ਮੈਂ ਹਾਂ ਕੋ ਤੀਰ ਲੱਗਦਾ ਅਤੇ ਮੈਂ ਅੱਲਾ ਦਿੱਤਾ ਖਾਕੀ ਸਾਹਿਬ ਦਾ ਇੱਕ ਸ਼ੇਰ ਹੈ ਉਹ ਬੰਦਾ ਵਹੋਵੇ ਦੀ ਧਰਤੀ ਦਾ ਸ਼ਾਇਰ ਹੈ ਬੜੀ ਕੰਮ ਦੀ ਗੱਲ ਕਰਦਾ ਪਿਆ ਬੜੀ ਜ਼ਬਰਦਸਤ ਵਹੋਵੇ ਦੀ ਧਰਤੀ ਦਾ ਖੂਬਸੂਰਤ ਸ਼ਾਇਰ ਆਈ ਉਹ ਆਪਣੇ ਜੀਂਦੇ ਜੀ ਆਪਣੀ ਕਬਰ ਦਾ ਕਤਬਾ ਲਿਖਵਾਇਆ ਉਹਦੇ ਉੱਤੇ ਇੱਕ ਆਪਣਾ ਸ਼ੇਰ ਲਿਖ ਦਿੱਤਾ ਆਪਣੀ ਹੱਟੀ ਦੇ ਉੱਤੇ ਰੱਖਿਆ ਉਸ ਆਖਿਸ ਮੈਂ ਜਿਹੜੇ ਵੇਲੇ ਮਰਾਂ ਵਸੀਅਤ ਕੀਤਾ ਉਸ ਮੇਰੀ ਕਬਰ ਤੇ ਲਵਾ ਦਿਵਾਏ ਅੱਜ ਵੀ ਬਣ ਕੇ ਵਹੋਵੇ ਦੇਖ ਸਕਦੇ ਹੋ ਲੱਗਾ ਖੜੇ ਉਹ ਸ਼ੇਰ ਕਿਆ ਹੈ ਕਿ ਅੱਲਾ ਜਾਣੇ ਕਿੰਝੇ ਰੰਗ ਚ ਅੱਲਾ ਜਾਣੇ ਕਿੰਝੇ ਰੰਗ ਚ ਖਾਕੀ ਛੋਕਾਂ ਲੜਾਵੇ ਸੂੰ ਕਿਵੇਂ ਆਸਨ ਜਨਾਜ਼ੇ ਤੇ ਜਿਨ੍ਹਾਂ ਦੇ ਦਿਲ ਦੁਖਾਵੇ ਸੂੰ ਅਗਰ ਚਾ ਸੈਦ ਤਾੜੀਆਂ ਮਾਡੋ ਹਾਂ ਤੇ ਦੁੱਖ ਦੀ ਗੱਲ ਆਈਏ ਸ਼ਾਕਿਰ ਸਾਹਿਬ ਦਾ ਡੋੜਾ ਸੁਣਾ ਕੇ ਸ਼ਾਇਰ ਕੁ ਸੜੇਂਦਾ ਪਿਆ ਅੱਠ ਨੌ ਸ਼ਾਇਰ ਬਕਾਇ ਚੰਦ ਸੀਨੀਅਰ ਸ਼ੋਰਾ ਕਰਾਮ ਹਨ ਉਹਦੇ ਬਾਅਦ ਮਹਿਫਿਲ ਮੌਸੀਕੀ ਵਾਲੇ ਪਾਸੇ ਰਾਂਦ ਰਸੇਂਦੇ ਆ ਝੁਮਰਾਂ ਲਗਸਨ ਗੁਲਾਮ ਫਰੀਦ ਕਨੇਰਾ ਮੌਜੂਦ ਹੈ ਲੇਕਿਨ ਮੁਹੱਬਤ ਨਾਲ ਅਗਰ ਕੋਈ ਸੀਟੀ ਮਰੇਂਦਾ ਪਏ ਤੇ ਉਹ ਅਗਰ ਖੀਸੇ ਸੀਟੀ ਪਾਤੀ ਵਧੇ ਤੇ ਉਹ ਸ਼ਾਨੇ ਭਰਾ ਵਾਸਤੇ ਗਿੱਧੀ ਵਜੇ ਉਹ ਆਪ ਘਰ ਨਿਕੜਾ ਬਾਲ ਖੇਡ ਸੀ ਉਹਦੇ ਨਾਲ ਬਟ ਹੈ ਇਹ ਕਹਿੰਦੇ ਚਾਚੇ ਮਨਜ਼ੂਰ ਦੀ ਹੱਟੀ ਤੋਂ ਗਿਣ ਨਹੀਂ ਬਸ ਠੀਕ ਹੈ ਅੱਛਾ ਦੁੱਖ ਦੁੱਖ ਹੁੰਦੇ ਕੋਈ ਦੁੱਖ ਹੋਵੇ ਨਾ ਦੁੱਖ ਦਾ ਚਾਹੂੰ ਬਹੁ ਦੁੱਖ ਥੀਂਦੇ ਦੁੱਖ ਹਿਕ ਤਾਂ ਨਹੀਂ ਦੁੱਖ ਕਾਫੀ ਹਨ ਦੁੱਖ ਗਣ ਸੁਣਵਾਉ ਬਹੁ ਦੁੱਖ ਥੀਂਦੇ ਦੁੱਖ ਛੇੜੂ ਤਾਂ ਦੁੱਖ ਛਿੜ ਪੋਸਨ ਦੁੱਖ ਹਾਂ ਕੋ ਲਾਉ ਬਹੁ ਦੁੱਖ ਥੀਂਦੇ ਦੁੱਖ ਸ਼ਾ ਕਰ ਬੈਠੇ ਘੁੰਡ ਕੀਤੀ ਜੇ ਘੁੰਡ ਖੁਲਵਾਉ ਬਹੁ ਦੁੱਖ ਥੀਂਦੇ ਤੁਹਾਡੇ ਭਰਪੂਰ ਤਾੜੀਆਂ ਦੇ ਵਿੱਚ ਮੁਖਤਸਰ ਹਾਜ਼ਰੀ ਪੇਸ਼ ਕਰਨ ਸਾਂਗੇ ਸਾਰੀ ਧਰਤੀ ਦੇ ਖੂਬਸੂਰਤ ਸ਼ਹਿਰ ਤਸ਼ੀਫ ਕਿਨਾ ਸਨ ਮਨਜ਼ੂਰ ਹੁਸੈਨ ਮਨਜ਼ੂਰ ਸਾਹਿਬ ਸਾਜ਼ ਦੇ ਨਾਲ ਸੇ ਉਸਤਾਦ ਜੀ ਪੀਲੂ ਪੱਕੀਆਂ ਨੀ ਵੇ ਯਾਰ ਉਸਤਾਦ ਸਾਹਿਬ ਕਿੱਥੇ ਹਨ ਮਨਜ਼ੂਰ ਹੁਸੈਨ ਮਨਜ਼ੂਰ ਸਾਹਿਬ ਅਸਲਾਮ ਅਲੈਕੁਮ ਦੋਸਤੋ ਮਨਜ਼ੂਰ ਹੁਸੈਨ ਦਾ ਮਨਜ਼ੂਰ ਸਲਾਮ ਕੱਲ ਦਾ ਕਹੀਂ ਪਲ ਨਹੀਂ ਡਿੱਠਾ ਕੱਲ ਦਾ ਕਹੀਂ ਪਲ ਨਹੀਂ ਡਿੱਠਾ ਅੱਗੇ ਵਾਂਗੂ ਵਲਾ ਰਲ ਨਹੀਂ ਡਿੱਠਾ ਜਦਣ ਦਾ ਮਨਜ਼ੂਰ ਤੋਂ ਨਿਖੜਿਆ ਹੈ ਤੇ ਕੋ ਮਜੇ ਅੱਖੀਂ ਵਲ ਨਹੀਂ ਡਿੱਠਾ ਉਂਦੀ ਸੇ ਕੀ ਸੀ ਨਾ ਚਾਕੀ ਤੇ ਹਰ ਚਾਕ ਚ ਭਾਉ ਕੋ ਆਖੀ ਜਾ ਉਂਦੇ ਹਾ ਨਾ ਦੇ ਹੈ ਭਾਲੇ ਵਿੱਚ ਹਿਨ ਲੱਭਤੇ ਸਾਉ ਕੋ ਆਖੀ ਜਾ ਮੈਂ ਆਪ ਕੋ ਆਪ ਹੰਡਾਇਆ ਨਹੀਂ ਗਈ ਮੂੰਹ ਝਾਂਢਾਉ ਕੋ ਆਖੀ ਚਾ ਮੇਰੇ ਨਾਲ ਤੁਰੀ ਮਨਜ਼ੂਰ ਮਿਠਾ ਹਿਨ ਔਖੇ ਰਾਉ ਕੋ ਆਖੀ ਚਾ ਹੱਥ ਪਕੜਿਸ ਪਕੜ ਕੇ ਛੋੜੀ ਤੇਸ ਹੱਥ ਖੁੱਲਣਾ ਹਾ ਮੈਂ ਰੁਲਣਾ ਹਾ ਦਰ ਦਰ ਤੂੰ ਝਿਣਕਾਂ ਝਲੜੀਆਂ ਹਨ ਵੱਲ ਪਾਗਲ ਪਾਗਲ ਹੁਲਣਾ ਹਾ ਮੈਂ ਰੁਲਣਾ ਹਾ ਇਵੇਂ ਅੱਜ ਤੇ ਕੱਲ ਬਸ ਪਰਸੋਂ ਤਾਈ ਇਹ ਫੋਲ ਹਾ ਆਖਿਰ ਫੁੱਲਣਾ ਹਾ ਮੈਂ ਰੁਲਣਾ ਹਾ ਮਨਜ਼ੂਰ ਹਾਮੀ ਬੇਅਮਲੀ ਮੈਂ ਜਦ ਅਮਲ ਦੇ ਪਲੜੇ ਤੁਲਣਾ ਹਾ ਮੈਂ ਰੁਲਣਾ ਹਾ।